फिर इन्हों पालना कोई कम नहीं, तुम पाल लवोगे। अगर तुम वेच सकते हो तो इस फील्ड आना, वरना इस फील्ड आना, इन कम जो असर वेचना। मुल्तान मंडी की खरीद सी, मैं 2 साल पालिया पुत्र। उस तो बाद 12 से 6, 18, 20 लाख मैं पंदा 46 लाख का बेचा, अल्लाह ने मेहरबानी की 26 लाख रुपया बचा। माशाल्लाह माशाल्लाह जी। अस्सलाम वालेकुम फ्रेंड्स, आप देख रहे हैं टीएस नॉलेज टीवी यूट्यूब चैनल और मैं हूं आपका उस्ताद तारिक सुल्तान। फ्रेंड, इस वक्त मैं मौजूद हूं पाकिस्तान के बछड़ों की दुनिया में। अगर बात की जाए तो उस शख्स के पास मैं मौजूद हूं जिसके बछड़े पाकिस्तान में नहीं बल्कि पूरी दुनिया में अपने ज़्यादा वज़न की वजह से, अपनी नस्ल की वजह से और महंगे होने की वजह से जाने जाते हैं। तो आज हम आपको मिलवाते हैं जी बाबा सलीम, जो कि उस्ताद बाबा सलीम के नाम से जाने जाते हैं, जिनके बछड़ों की जो धूम है वो पंजाब में नहीं, पाकिस्तान में नहीं, पूरी दुनिया में सुनाई देती है। तो आइए चलते हैं बाबा सलीम साहब के पास, उनके बछड़ों का आपको शौक भी करवाते हैं। और बाबा साहब जो हैं, इनका 40 से 45 साल का तजर्बा है और इस तजर्बे की रोशनी में आपको मालूमात भी लेके देते हैं कि बाबा सलीम बछड़ों को क्या फीड करवा रहे हैं, कितने महंगे बछड़े ये खरीदते हैं, कितने महंगे बछड़े ये बेचते हैं, और जो दोस्त न्यू जो है इस कारोबार में आना चाहते हैं उनके लिए क्या क्या नसीहतें हैं या उनको किन पॉइंट्स पे अमल करना चाहिए ताकि वो ज्यादा नुकसान से बच सके और प्रॉफिट की तरफ जा सके। बाबा जी, सब तो पहले अपना नाम दसो जी। मेरा नाम मोहम्मद सलीम और बाबा सलीम के नाम से मैं उस्ताद सलीम के नाम से मशहूर हूँ। मशहूर हूँ बाबा जी। थोड़ी लोकेशन की है जी? लाहौर शोहपुरा रोड खानपुर मेरा गाँव है। अच्छा, खानपुर गाँव, मतलब रोड के ऊपर ही? रोड के ऊपर ही, रोड के ऊपर ही है फार्म। बाबा जी, कितना अरसा हो गया थानू बछड़ा फार्मिंग दे? तकरीबन 40 से 45 साल हो गए ने जी। 40 से 45 साल का तजुर्बा है? छोटा जा हां, बूढ़ा हो गया 12-14 साल तो लगा इस काम में। अच्छा अच्छा, तुसी बछड़ा फार्मिंग दे विच 40-45 साल दे तजुर्बे दे विच कोई अपनी कह लो पूरी जिंदगी दा निचोड़ जड़ा ना वो साडे नाज़रीन नूं दसना है, थोड़ा की तजुर्बा रहा है कि ये हलाल चीज है, कुर्बानी वास्ते लोग इस नूं पालदे ने, एक कारोबार फायदा मानते या इनके नुकसान भी है जी? अल्हम्दुलिल्लाह, हमारे हजूर पाक ने ये काम किया हुआ है, भेड़ बकरी का, गाय बछड़ों का, ऊँटों का जी जी, उसकी निस्बत से हम इधर आए हैं, हमने ये काम किया है। ठीक है, अल्हम्दुलिल्लाह। मैंने देखो, कारोबार में नफा नुकसान तो होता रहता है, गमी खुशी भी होती है, वो तो सारे हैं, लेकिन इसमें नुकसान नहीं है। अगर जिंदा दिली से काम करो, नीयत साफ करके काम करो, इसमें नुकसान नहीं होगा, रोजी होगी, रोजी होगी। हाँ जी, इंशाल्लाह जी। बाबा जी, इसलिए इस फार्म के उत्ते 2023 साल चल रहा है। ठीक है, असी अज खड़ोते हैं, अज 2023 की कुरबानी वास्ते तुसी बच्चे पाले ने, 2023 की कुरबानी वास्ते किन्ने बछड़े तुसी पाए सी? जी मैं 70 बछे पाए सन। 70 बछे पाए ने, अलहमदुल्ला। इसलिए अपना थोड़े फार्म से कितने बछे खलोते ने इस वेले? मेरे फार्म से जी जनाब, जो कुछ विक गए सेल हो गए ने, कोई 2 दिन हो गए, कोई 4 दिन, 10 दिन को चले गए ने, कोई 1.5 महीना हो गया, तकरीबन हूँ इस टाइम 24 माल मेरे को तैयार खड़ा। 4 बछे थोड़े को 24 खलोते ने, बाकी थोड़े सेल हो? हाँ, बाकी सेल हो। अरे कुर्बानी जो 1.5 महीना पे है? हाँ जी, बस पहले मेरा माल बिकता है, पहले बिकता है। हाँ जी। अच्छा बाबा जी, इन्हां दी ना फीडिंग दे बारे दसो कि जिहड़ी तुसी बछे पाए ने ऐसा नजर आ रहे ने, एक तो असीं वेख रहे सी कि तुसी खुरलियां में बड़ा दुध पाया, वंडा पाया, तूड़ी पाई, इन्हां दा फीडिंग प्लान दसो कि तुसी इन्हां नूं खवांदे कि ओह बच्चे तुहाडे बड़े तैयार ने। देखो जी, देसी खुराक है मेरी जी जी, जिस दोस्त ने आके देखना होवे 100 बिस्मिल्लाह, मैं किसी नूं रोकदा नहीं अपने फार्म ते आण नूं जी जी। मेरे को आए, मेरे को आके पुछे, जिहड़े बच्चे दोस्त नवे आंदे ने, मैं सारा कुछ मालूमात करना, उन्हां नूं गाइड करना जी जी। ठीक है, देसी खुराक है जिंदे काले चने ने, गंदम है, चौकर है, आटा टुकर, एवें चीज़ा ने, मक्खन ने, सुखा दुध में पराना, उस तो बाद नाल मेरा को, मेरे को वंडा स्पेशल या तो कराची चो मिल सकता या सिर्फ मेरे को मिलेगा, 3 R उनका नाम है। किसी दोस्त को चाहिए हो गाई वास्ते या माल पालन वास्ते मेरे रबता कर ले, 10-20-50 बैग हाजिर खिदमत करा। नहीं, ये जरा वंडा तुम दस रहे हो तुम खुद बनाते हो या किसी कंपनी को बनवाते हो? 3 R कंपनी है। ठीक है, कुछ मेरा अपना, वो फिर मैं मिक्स करना और माल नु पालना, फिर मैं ग्रोथ लेना, माल को रिजल्ट लेना। अच्छा, ये 3 R कंपनी हो है जेड़ी कराची दे फार्म? हाँ जी, कराची दे फार्म नु माल देंदी है। अच्छा, कहंदे ने कि इना बच्चे नु बड़े टीके टूके ला जांदे ने, कोई इस किस्म दे भी हुंदे? देखो जी, जिवें दा मेरे को तुसी मर्जी इंज हेल्प ले सकदे हो, मैं जिंदगी टीका टूका दवाई टीका नहीं लगाया, देसी वंडा और देसी माल ही पाया, अलहमदुलिल्लाह।
अच्छा बाबा जी, देसी वंडे दे उत्ते सब तू साडा जेड़ा ज्यादा वजनी बच्चा है, उन्हें कितना वजन किया जी? देखो वो मैं तुहानू अगे भी कहा वे मेरे को किंग ऑफ एशिया 65-70 मन के लगभग हो गया, तो बड़ा वड्डा वजन है। अपनी लाइफ मैं अगे एडा वड्डा बच्चा ना पालिया ना इन्ना वजन होया जिन्ना मैं कर गया। बाकी 22-24-25-28-30 मन आम वजन मेरा हो जाता, आम वजन। हाँ जी। अच्छा बाबा जी, हुण असीं आने जरा तुसीं रूटीन दस दी कि एक तो तुसीं दुध पियांदे हो, बाकी तुसीं देसी मंडा देंदे हो इन्हां नूं, नाल असीं वेख रहे हां तूड़ी पा रहे हो। हां जी। अच्छा, तूड़ी तो इलावा तुसीं इन्हां नूं सब चारा वगैरह? ओह नहीं, सब चारा जी मौसम दे हिसाब नाल 2-4 किलो मैं जरूर देना, मौसम दे हिसाब नाल अगर पाना होवे, लेकिन ज्यादा मैं यूज जिहड़ा तूड़ी या वड्डा ही करना, वड्डा करना। हां जी। तकरीबन एक जिहड़ा नॉर्मल बच्चा है एवरेज जिहड़ा तुसीं कह रहे हो कि 20-25 मन 30 मन 20-25-30 मन वजन जिहड़ा है, वी कोई छोटा वजन नहीं हुंदा, बड़ा वड्डा हुंदा जी, ਵੱਡਾ ਵਜ਼ਨ ਹੁੰਦਾ ਤੁਹਾਡੇ ਕੋਲ? ਕਿਉਂਕਿ 65-70 ਮਨ ਵਾਲਾ ਖੋਤਾ, ਉਹ ਤਾਂ ਬਹੁਤ ਹੀ ਵੱਡਾ ਹੈ ਨਾ ਜੀ ਜੀ, ਤੇ ਤੁਹਾਨੂੰ ਇਹ ਫਿਰ ਛੋਟੇ ਲੱਗਦੇ ਨੇ। ਹਾਂਜੀ। ਹਾਲਾਂਕਿ ਦੋਸਤੋ ਨੂੰ ਵਿਖਾਉਂਦੇ ਜਾਈਏ, ਜਿਹੜਾ ਇਹ ਬੱਚਾ ਸਾਹਮਣੇ ਖਲੋਤਾ ਹੈ, ਇਹ ਬੱਚੇ ਖਲੋਤੇ ਨੇ ਬਹੁਤ ਵੱਡੇ ਨੇ, ਅਗਰ ਵੀਡੀਓ ਦੇ ਵਿੱਚ ਸ਼ਾਇਦ ਛੋਟੇ ਲੱਗਣ ਜੀ, ਵੀਡੀਓ ਬਹੁਤ ਛੋਟੇ ਲੱਗਦੇ ਨੇ ਜੀ, ਜੀ ਬਹੁਤ ਵੱਡੇ ਬੱਚੇ ਨੇ। ਤੇ ਬਾਬਾ ਜੀ, ਇਹਨਾਂ ਬੱਚਿਆਂ ਦੇ ਨਾ ਇੱਕ ਦਿਨ ਦਾ ਤਕਰੀਬਨ ਕਿੰਨਾ ਖਰਚਾ ਹੋ ਜਾਂਦਾ ਜੀ? ਆਪਣੀ ਪਸੰਦ ਦੇ ਮੁਤਾਬਕ ਤੁਸੀਂ ਖਵਾਉਣਾ, 600 ਤੋਂ ਲੈ ਕੇ ਤੇ 1100-1200 ਰੁਪਏ ਰੋਜ਼ਾਨਾ ਦਾ ਖਰਚਾ, 600 ਰੁਪਏ ਤੋਂ ਲੈ ਕੇ 1100-1200 ਰੋਜ਼ਾਨਾ, ਇਹ ਉਹਦੇ 'ਚ ਤੁਸੀਂ ਆਪਣੀ ਮਰਜ਼ੀ ਕਰ ਸਕਦੇ ਹੋ ਕਿ ਤੁਸੀਂ ਦੁੱਧ ਪਿਲਾਉਣਾ ਹੈ, ਮੱਖਣ ਦੇਣਾ ਹੈ, ਤੇਲ ਦੇਣਾ ਹੈ, ਨਹੀਂ ਦੇਣਾ। ਜਿਹੜਾ ਸਾਦੀ ਖੁਰਾਕ ਤਕਰੀਬਨ 6-6.5 ਰੁਪਏ ਰੋਜ਼ਾਨਾ ਜਾਨਵਰ ਖਾਂਦਾ ਜੀ। ਅੱਛਾ, ਰੋਜ਼ਾਨਾ ਜੇ ਕੁਰਬਾਨੀ ਦੇ ਨੇੜੇ ਆਖਰੀ 2 ਮਹੀਨੇ ਦਾ ਕਹਿੰਦੇ ਖਰਚਾ ਥੋੜਾ ਜ਼ਿਆਦਾ ਹੁੰਦਾ? ਹਾਂ, ਫਿਰ ਜ਼ਿਆਦਾ ਹੋ ਜਾਂਦਾ। ਉਹ ਕਿੰਨਾ ਹੁੰਦਾ? ਉਹ ਵੇਖੋ, ਮੈਂ ਤੁਹਾਨੂੰ ਦੱਸਿਆ ਬੇਟਾ 11-1200 ਦੇ ਕਰੀਬ ਹੀ ਆ ਜਾਂਦਾ। 11-1200 ਤੇ ਜਿਹੜੇ ਕਹਿੰਦੇ ਜਨਾਬ 15,000 ਅਸੀਂ ਖਰਚਾ ਕਰਨੇ ਆ ਤਾਂ 20,000 ਕਰਦੇ ਆ? ਮੇਰੇ ਕੋ ਝੂਠ ਨਹੀਂ ਬੋਲਿਆ ਜਾਂਦਾ, ਜੋ ਹੈ ਉਹ ਹੀ ਦੱਸਾਂਗਾ, ਗਲਤ ਬਿਆਨੇ ਨੇ, ਕਿਉਂਕਿ ਤੁਹਾਡੀ ਬੱਚੇ ਸੀ ਵੇਖੇ ਨੇ ਕਿਸੇ ਤੋਂ ਘੱਟ ਨਹੀਂ। ਤੁਸੀਂ ਪਿਛਲੇ ਸਾਲ ਕਰਾਚੀ ਵਿੱਚ ਵੀ ਸਟਾਲ ਲਾਇਆ ਸੀ, ਅਲਹਮਦੁਲਿਲਾ ਸੀ, ਉੱਥੇ ਵੀ ਤੁਹਾਡੇ ਬੱਚੇ ਬਾਕੀ ਲੋਕਾਂ ਨੂੰ ਅੱਛੇ ਤਿਆਰ ਹੋਏ ਸੀ। ਹਾਂਜੀ, ਅਲਹਮਦੁਲਿਲਾ। ਤੇ ਸਾਰੇ ਰਾਜ਼ੀ ਨੂੰ ਦੱਸਦੇ ਜੀ, ਬਾਬਾ ਸਲੀਮ ਦਾ ਕੋਈ 45 ਸਾਲ ਦਾ ਤਜਰਬਾ ਹੈ, ਔਰ ਬਾਬਾ ਜੀ ਕਹਿ ਰਹੇ ਨੇ ਕਿ 1200-1400 ਐਂਡ ਵੀ ਕਰ ਲਓ, ਉਹਨਾਂ ਤੋਂ 1500 ਖਰਚਾ ਤੁਸੀਂ ਕਰਦੇ ਹੋ। ਬਾਬਾ ਜੀ, ਇਹਨਾਂ ਨੂੰ ਤੁਸੀਂ ਕੋਈ ਤੇਲ ਛੇਲ ਉਹ ਕਿਸ ਤਰ੍ਹਾਂ ਦਿੰਦੇ ਹੋ ਜੀ? ਮੌਸਮ ਦੇ ਹਿਸਾਬ ਨਾਲ ਸਰੋਂ ਦਾ ਤੇਲ ਵੀ ਦੇਈਦਾ, ਤਿਲਾਂ ਦਾ ਮਿੱਠਾ ਤੇਲ ਵੀ ਦੇਈਦਾ, ਮੱਖਣ ਵੀ ਦੇਈਦਾ, ਘਿਓ ਵੀ ਦੇਈਦਾ, ਹਰ ਚੀਜ਼ ਮੌਸਮ ਦੇ ਹਿਸਾਬ ਨਾਲ ਹੈ। ਜਿਵੇਂ ਮਾਲਕ ਅੱਲਾਹ ਪਾਕ ਨੇ ਮੌਸਮ ਸਾਡੇ ਬਣਾਇਆ ਨੇ ਚਾਰੇ, ਉਹ ਚਾਰੇ ਮੌਸਮ ਦੇ ਹਿਸਾਬ ਨਾਲ ਅਸੀਂ ਖੁਰਾਕ ਦਿੰਦੇ ਹਾਂ। ਨਹੀਂ, ਮਤਲਬ ਮੇਰੇ ਪੁੱਛਣ ਦਾ ਮਕਸਦ ਇਹ ਹੈ ਕਿ ਅਗਰ ਸਰਸੋਂ ਦਾ ਤੇਲ ਕਿਸੇ ਦੇਣਾ ਹੈ? ਅਸੀਂ ਜੀ ਉਹ ਤੇਲ ਦੇਣਾ, ਤੁਹਾਡੇ ਦਹੀਂ ਪਾਣਾ ਤੇ ਨਾਲ ਥੋੜੀ ਜੀ ਹਲਦੀ ਪਾਣੀ ਦੇਣਾ। ਹਲਦੀ ਪਾਣੀ ਹੈ? ਰਾਤ ਨੂੰ ਭਗੋਣਾ ਜਾਂ ਵਕਤੀ? ਨਹੀਂ, ਸਵੇਰ ਵੀ ਦੇ ਦਿੰਦਾ, ਰਾਤ ਨੂੰ ਵੀ ਦੇ ਦਿੰਦਾ, ਉਹ ਆਪਣਾ ਸਾਡੀ ਮਰਜ਼ੀ ਕਿਸ ਟਾਈਮ ਦੇਣਾ। ਅੱਛਾ, ਤੇ ਬਾਬਾ ਜੀ ਇਹ ਦੱਸਿਆ ਜੇ ਕਿ ਇੱਕ ਬੱਚੇ ਨੂੰ ਕਿੰਨੀ ਹਲਦੀ ਜੀ, ਕਿੰਨੀ ਦਹੀਂ, ਕਿੰਨਾ ਤੇਲ ਜੀ? ਤਕਰੀਬਨ 4-5 ਚਮਚੀਆਂ ਹਲਦੀ ਜੀ ਜੀ, 100 ਗ੍ਰਾਮ ਤੇਲ, ਔਰ ਅੱਧਾ ਕਿਲੋ ਜਿਹੜਾ ਨਾ ਦਹੀਂ, 3 ਪਾ ਜਾਂ ਕਿਲੋ ਹੋ ਜਾਏ ਇੰਨਾ ਦਹੀਂ। ਤੇ ਇੱਕ ਬੱਚੇ ਨੂੰ ਸੀਜ਼ਨ ਦੇ ਵਿੱਚ, ਮਤਲਬ ਗਰਮੀ ਜੀ ਸਰੋਂ ਦਾ ਤੇਲ ਦਿੱਤਾ ਜਾਂਦਾ, ਕਿੰਨਾ ਤੇਲ ਦੇਣਾ ਚਾਹੀਦਾ? ਇਹ ਜੀ ਮੈਂ ਤੁਹਾਨੂੰ ਅਰਜ਼ ਕੀਤੀ ਹੈ ਨਾ ਕਿ ਮੌਸਮ ਦੇ ਹਿਸਾਬ ਨਾਲ ਅਸੀਂ 2.5-3 ਮਹੀਨੇ ਤੇਲ ਦਿੰਦੇ ਹਾਂ, ਫਿਰ ਮਿੱਠਾ ਤੇਲ ਦਿੰਦੇ ਹਾਂ, ਫਿਰ ਘਿਓ ਸ਼ੁਰੂ ਕਰ ਲੈਂਦੇ ਹਾਂ, ਮੱਖਣ ਸ਼ੁਰੂ ਕਰ ਲੈਂਦੇ ਹਾਂ। ਸਾਡੀ 2.5 ਮਹੀਨੇ ਦੀ ਲਿਮਿਟ ਹੁੰਦੀ ਹੈ, ਅਸੀਂ 2.5 ਮਹੀਨੇ ਦੇ ਵਿੱਚ ਜੋ ਦੇਣਾ ਫਿਰ ਛੱਡ ਕੇ ਖੁਰਾਕ ਬਦਲ ਦਿੰਦੇ ਹਾਂ। ਠੀਕ ਹੋ ਗਿਆ, ਜ਼ਬਰਦਸਤ ਹੋ ਗਿਆ। ਨਾਜ਼ਰੀਨ ਤੁਹਾਨੂੰ ਦੱਸਦੇ ਜਾਈਏ ਕਿ ਬਾਬਾ ਜੀ ਜਿਹੜੇ ਨੇ ਇਹਨਾਂ ਦਾ ਨੰਬਰ ਵੀ ਸਕਰੀਨ 'ਤੇ ਅਸੀਂ ਚਲਾ ਦੇਵਾਂਗੇ, ਅਗਰ ਕਿਸੇ ਨੂੰ ਖੁਰਾਕ ਦੇ ਹਵਾਲੇ ਨਾਲ, ਬੱਚੇ ਦੀ ਖਰੀਦਾਰੀ ਦੇ ਹਵਾਲੇ ਨਾਲ ਜਾਂ ਕਿਸੇ ਕਿਸਮ ਦਾ ਵੀ ਕੋਈ ਮਸਲਾ ਹੋਵੇ, ਤੁਸੀਂ ਬਾਬਾ ਜੀ ਨਾਲ ਰਾਬਤਾ ਕਰ ਸਕਦੇ ਹੋ। ਬਾਬਾ ਜੀ ਕਹਿ ਲਓਗੇ ਹਰ ਫਨ ਮੌਲਾ ਨੇ, ਬੱਚੇ ਆ ਵੇਖ ਕੇ ਤੁਹਾਨੂੰ ਦੱਸ ਦੇਣਗੇ ਕਿ ਬੱਚੇ ਦਾ ਪੋਟੈਂਸ਼ੀਅਲ ਕਿੰਨਾ ਹੈ। ਬਾਬਾ ਜੀ ਹੁਣ ਅਸੀਂ ਆਨੇ ਖਰੀਦਾਰੀ ਵਾਲੇ, ਤੁਸੀਂ ਬੱਚਿਆਂ ਦੀ ਖਰੀਦਾਰੀ ਕਿੱਥੋਂ ਕਰਦੇ ਹੋ? ਦੇਖੋ ਜੀ, ਮੈਂ ਤੇ ਗੱਡੀ ਲੈ ਕੇ ਟੁਰਿਆ ਰਹਿੰਦਾ ਪੁੱਤਰ, ਲਾਹੌਰੋਂ ਵੀ ਲੱਭ ਗਿਆ, ਸਿਆਲਕੋਟੋਂ ਵੀ ਲੱਭ ਗਿਆ, ਕੁਜਰਾਂ ਵਾਲੋਂ ਲੱਭ ਗਿਆ, ਉਸ ਤੋਂ ਬਾਅਦ ਜਨੂਬੀ ਪੰਜਾਬ ਵੱਲ ਮੁਲਤਾਨ ਚਲਾ ਗਿਆ, ਸ਼ੇਖਮਨ ਮੰਡੀ ਚਲਾ ਗਿਆ ਜੀ ਜੀ, ਜਾਂ ਉਹ ਦੂਜਾ ਰੋਈ ਵੱਲ ਚਲਾ ਗਿਆ, ਇਹਨੇ ਫਿਰ ਕੇ ਮੈਂ ਇਕੱਠੇ ਕਰਦਾ ਰਹਿੰਦਾ। ਇਕੱਠੇ ਕਰਦੇ ਰਹਿੰਦੇ ਹੋ, ਮਤਲਬ ਹੈ ਕਿ ਤੁਸੀਂ ਜਿਹੜੇ ਬੱਚੇ ਸੀ ਵੇਖੇ ਤੁਹਾਡੇ ਕੋਲ ਨਰਸਰੀ ਪਿੱਛੇ ਖਲੋਤੀ ਹੈ ਜੀ ਜੀ, 2024 ਦੀ ਵੀ ਤੁਸੀਂ ਨਾਲ ਹੀ ਤਿਆਰੀ ਕਰ ਰਹੇ ਹੋ? ਹਾਂਜੀ ਬਿਲਕੁਲ, ਨਾਲ ਹੀ ਤਿਆਰ ਕਰਨਾ ਪੈਣਾ, ਨਾਲ ਹੀ ਤਿਆਰੀ ਕਰ ਰਹੇ ਹੋ। ਤੇ ਬਾਬਾ ਜੀ ਕੀ ਸਮਝਦੇ ਹੋ ਕਿ ਕਿਹੜਾ ਹੀ ਨਸਲ ਦਾ ਬੱਚਾ ਜ਼ਿਆਦਾ ਵਜ਼ਨ ਕਰਦਾ, ਜ਼ਿਆਦਾ ਅੱਛਾ ਤਿਆਰ ਹੁੰਦਾ? ਕੋਸ਼ਿਸ਼ ਕਰੋ ਜਾਂ ਹਲਕੇ ਕਰਾਸ ਹੀ ਲੱਭੇ, ਜਾਂ ਚੋਲਸਤਾਨੀ ਲੱਭੇ, ਸਾਈਵਾਲ ਕਰਾਸ ਲੱਭੇ, ਜ਼ਿਆਦਾ ਹੀ ਵਜ਼ਨ ਕਰਦੇ ਨੇ। ਮਤਲਬ ਖੂਬਸੂਰਤ ਵੀ ਆਉਂਦੇ ਨੇ, ਖੂਬਸੂਰਤ ਵੀ ਆਉਂਦੇ ਨੇ, ਕੀਮਤ ਵਿੱਚ ਆ, ਰੋਜ਼ੀ ਵਿੱਚ ਹੀ ਆਏਗੇ। ਅੱਛਾ, ਰੋਜ਼ੀ ਵਿੱਚ ਹੁੰਦੀ। ਬਾਬਾ ਜੀ ਹੁਣ ਤੱਕ ਤੁਹਾਡਾ 40-45 ਸਾਲ ਦੇ ਵਿੱਚ ਸਭ ਤੋਂ ਮਹਿੰਗਾ ਬੱਚਾ ਕਿੰਨੇ ਦਾ ਸੇਲ ਹੋਇਆ ਫਾਰਮ ਦੇ ਉੱਤੇ? 53 ਲੱਖ ਤੱਕਰ ਮੈਂ ਵੇਚ ਬੈਠਾ, ਅਲਹਮਦੁਲਿਲਾ, ਇਹ ਮਾਲਕ ਦੀ ਮਿਹਰਬਾਨੀ, ਮੇਰੇ ਫਕੀਰ ਜਿਆ ਤੇ ਮੈਂ 53 ਲੱਖ ਤੱਕਰ ਮਾਲ ਵੇਚ ਬੈਠਾ ਜੀ। ਅੱਛਾ, 53 ਲੱਖ ਦਾ ਤੁਸੀਂ ਇੱਕ ਬੱਚਾ ਸੇਲ ਕੀਤਾ? ਅੱਛਾ, ਇੱਥੇ ਮੈਂ ਵੇਚ ਬੈਠਾ, ਅਲਹਮਦੁਲਿਲਾ, ਇਹ ਮੇਰੇ ਮੌਲਾ ਦਾ ਇਹਸਾਨ ਹੈ ਮੇਰੇ ਤੇ। ਮਾਸ਼ਾਅੱਲਾ ਮਾਸ਼ਾਅੱਲਾ। ਤੇ ਬਾਬਾ ਜੀ ਹੁਣ ਤੁਸੀਂ ਇਹ ਦੱਸ ਸਕਦੇ ਹੋ ਕਿ ਇੱਕ ਬੱਚੇ ਵਿੱਚ ਤੁਹਾਡੀ ਰੋਜ਼ੀ ਕਿੰਨੀ ਹੁੰਦੀ ਜੀ? ਕਿਉਂਕਿ ਜ਼ਾਹਿਰੀ ਗੱਲ ਹੈ ਅਸੀਂ ਇੱਕ ਤਾਂ ਪੁੱਛ ਰਹੇ ਹਾਂ, ਬਾਕੀ ਨੁਕਸਾਨ ਵੀ ਤਾਂ ਹੁੰਦਾ, ਜਾਨਵਰ ਜ਼ਾਇਆ ਵੀ ਤਾਂ ਹੁੰਦੇ ਨੇ। ਇਹ ਦੱਸਣਾ ਦੇਖੋ, ਇਹ ਨਹੀਂ ਪੂਰੀ ਗੱਲ ਦੱਸੀ ਜਾਂਦੀ, ਲੇਕਿਨ ਅਲਹਮਦੁਲਿਲਾ ਅੱਲਾਹ ਪਾਕ ਝੂਠ ਨਾ ਮਰਾਏ, ਜਿੰਨਾ ਟਾਈਮ ਮਾਲ ਨੂੰ ਦੇਈਦਾ ਉਸ ਹਿਸਾਬ ਨਾਲ ਰੋਜ਼ੀ ਹੁੰਦੀ ਹੈ।
ਅਸੀਂ 5 ਲੱਖ ਦਾ ਵੱਛਾ ਲੈਨੇ ਆ ਸਾਲ ਬਾਅਦ ਵੇਚ ਦਿੰਨੇ ਨਾ ਉਹਦੇ ਸਾਨੂੰ ਰੋਜ਼ੀ ਹੁੰਦੀ 2 ਲੱਖ 2.5 ਲੱਖ ਅਗਰ ਅਸੀਂ ਅਗਲੇ ਸਾਲ ਤੇ ਪਾ ਦਿੰਨੇ ਅੱਛੀ ਨਸਲ ਨਿਕਲ ਹੁੰਦੀ ਉਹਦੇ ਜੇ ਅਸੀਂ 8 ਦਾ 7 ਲੱਖ 6 ਲੱਖ ਵੀ ਲੈ ਜੰਨੇ ਆ ਤੇ ਨੁਕਸਾਨ ਵੀ ਹੋ ਜਾਂਦਾ ਕਿਸੇ ਰੇਂਜ ਵੀ ਹੁੰਦਾ ਇਹ 3-3 ਸਾਲ ਮਾਲ ਬੰਨ ਕੇ ਤੇ ਜਿੰਨੇ ਦਾ ਲਿਆ ਹੁੰਦਾ ਸੀ ਉਹਨੇ ਦਾ ਹੀ ਵੇਚਦੇ ਜੀ अच्छा हांजी ज्यादा तो ज्यादा एक बच्चे जो ਤੁਸੀਂ ਮੁਨਾਫਾ ਕਿੰਨੇ ਲੱਖ ਕਮਾਇਆ ਕੋਈ ਬੱਚਾ ਐਸਾ ਆਇਆ ਕਿ ਜਿਹਨੇ ਤੁਸੀਂ 10 ਲੱਖ 15 ਲੱਖ 20 ਲੱਖ ਹਾਂ ਅਲਹਮਦੁਲਿਲਾ ਜੀ 15 ਤੋਂ 20 ਲੱਖ ਰੁਪਏ 25 ਲੱਖ ਰੁਪਏ ਤੱਕਰ ਵੀ ਮੈਂ ਰੋਜ਼ੀ ਕਮਾਈ ਹੈ ਜੀ ਇੱਕ ਬੱਚੇ ਹਾਂ ਅੱਲਾ ਝੂਠ ਨਾ ਮਰਾਇਆ ਜੀ ਮੈਂ ਜਿਹੜਾ ਉਹਨਾਂ ਦਾ ਬੱਚਾ ਵੇਚਿਆ 46 ਲੱਖ ਦਾ ਬੇਟਾ ਮੇਰੀ 6.5 ਲੱਖ ਦੀ ਮੁਲਤਾਨ ਮੰਡੀ ਦੀ ਖਰੀਦ ਸੀ ਮੈਂ 2 ਸਾਲ ਪਾਲਿਆ ਪੁੱਤਰ ਉਸ ਤੋਂ ਬਾਅਦ ਉਹਦੀ 12 ਤੇ 6 18 20 ਲੱਖ ਤੇ ਮੈਨੂੰ ਪੁੰਦਾ 46 ਲੱਖ ਦਾ ਵੇਚਿਆ ਤੇ ਅੱਲਾ ਨੇ ਮਿਹਰਬਾਨੀ ਕੀਤੀ ਮੈਨੂੰ 26 ਲੱਖ ਰੁਪਇਆ ਬਚਾਉਂਦੇ ਮਾਸ਼ਾਅੱਲਾ ਮਾਸ਼ਾਅੱਲਾ ਇਹ ਤਾਂ ਬੜੀ ਅੱਛੀ ਖਬਰ ਹੈ ਤੇ ਅੱਛਾ ਕੀ ਜਿਹੜੇ ਦੋਸਤ ਨਵੇਂ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ ਕਿਉਂਕਿ ਤੁਹਾਡੇ ਇੰਟਰਵਿਊ ਵੇਖ ਕੇ ਨਾ ਬੜੇ ਲੋਕੀ ਇਸ ਫੀਲਡ ਚ ਆਉਂਦੇ ਨੇ ਉਹ ਤੁਹਾਨੂੰ ਬੜੀਆਂ ਕਾਲਾਂ ਆਉਂਦੀਆਂ ਹੋਣੀਆਂ ਨੇ ਜੀ ਬਹੁਤ ਆਉਂਦੀਆਂ ਨੇ ਤੇ ਕੀ ਉਹਨਾਂ ਨੂੰ مشورہ ਕੀ ਦੇਣਾ ਚਾਹੋਗੇ ਸਭ ਤੋਂ ਪਹਿਲੇ ਆਪ ਦੋਸਤਾਂ ਨੂੰ ਇਹ ਕਹਾਂਗਾ ਤੁਹਾਡੇ ਕੋਲ ਜਗ੍ਹਾ ਚੰਗੀ ਹੋਣੀ ਚਾਹੀਦੀ ਹੈ ਜਿੱਥੇ ਮਾਲ ਰੱਖਣਾ ਉਸ ਤੋਂ ਬਾਅਦ ਖਰੀਦਦਾਰੀ ਕਰੋ ਸਾਫ ਸੁਥਰੇ ਨਾਲ ਕਾਰੀਗਰ ਬੰਦੇ ਨਾਲ ਲਾ ਕੇ ਖਰੀਦਦਾਰੀ ਕਰੋ ਆਪਣਾ ਉਸਾ ਕਰੋਗੇ ਨੁਕਸਾਨ ਹੋਵੇਗਾ ਜਾਨਵਰ ਮੰਗਾ ਲੈ ਲਵੋ ਚੰਗਾ ਜ਼ਬਰਦਸਤ ਜਦੋਂ ਤੁਸੀਂ ਰਹਿਤ ਵਾਲੇ ਪਾਸੇ ਪੈ ਜਾਓਗੇ ਜਾਨਵਰ ਗਲਤ ਲਾਓਗੇ ਉਹ ਸਾਲ 2 ਸਾਲ ਖਵਾ ਕੇ ਆਪਣੀ ਕੀਮਤ ਪੂਰੀ ਨਹੀਂ ਕਰੇਗਾ ਠੀਕ ਹੋ ਉਸ ਤੋਂ ਪਹਿਲੇ ਤੁਹਾਨੂੰ ਖਰੀਦਦਾਰੀ ਕਰਨ ਦਾ ਪਤਾ ਹੋਣਾ ਚਾਹੀਦਾ ਫਿਰ ਇਹਨਾਂ ਨੂੰ ਪਾਲਣਾ ਕੋਈ ਕੰਮ ਨਹੀਂ ਤੁਸੀਂ ਪਾਲ ਲਵੋਗੇ ਅਗਰ ਤੁਸੀਂ ਵੇਚ ਸਕਦੇ ਹੋ ਤੇ ਇਸ ਫੀਲਡ ਲਈ ਜਾਣਾ ਵਰਨਾ ਇਸ ਫੀਲਡ ਲਈ ਨਾਣਾ ਇਹਨੂੰ ਕੰਮ ਜੇ ਅਸਲ ਵੇਚਣਾ ਵੇਚ ਲਵੋ ਤੇ ਫਿਰ ਤੁਸੀਂ ਇਸ ਕੰਮ 'ਚ ਆਓ ਮਤਲਬ ਇਹ ਕਿ ਖਰੀਦਦਾਰੀ ਵੀ ਮਹਿੰਗੀ ਸਸਤੀ ਹੋ ਜਾਂਦੀ ਹੈ ਫੀਡਿੰਗ ਵੀ ਹੋ ਜਾਂਦੀ ਹੈ ਅਸਲ ਕੰਮ ਹੈ ਇਹਨੂੰ ਵੇਚਣਾ ਵੇਚਣਾ ਹਾਂਜੀ ਵੇਚਣ ਦੇ ਬਾਰੇ ਤੁਸੀਂ ਕੀ ਕਹੋਗੇ ਕਿ ਮੰਡੀ ਦੇ ਸਹੀ ਵਿਕ ਜਾਂਦਾ ਹੈ ਸੋਸ਼ਲ ਮੀਡੀਆ ਤੇ ਜਾਨਵਰ ਵਿਕਦਾ ਹੈ ਜਾਂ ਆਪਣੀ ਕਾਰਗਰੀ ਨਾਲ ਮਾਲ ਵਿਕਦਾ ਹੈ ਜਾਂ ਨਾ ਵਿਕਦਾ ਲੋਕ ਨਹੀਂ ਜੀ ਨਾ ਨਹੀਂ ਗਾ ਸੁਣ ਮਾਲ ਵਿਕਦਾ ਮੇਰਾ ਨਾਂ ਹੁਣ ਮੈਂ ਇੱਥੇ ਆਪਣਾ ਨਿੱਕੇ ਨਿੱਕੇ ਬੰਨ ਛੱਡਾ ਬੰਦਟਾ ਵਛੇ ਤੇ ਮੇਰਾ ਨਾਂ ਕੀ ਕਰੇਗਾ ਮਾਲ ਹੀ ਹੋਵੇ ਤੇ ਨਾਂ ਹੁੰਦਾ ਮਾਲ ਅੱਛਾ ਹੋਵੇ ਕਦੇ ਨਾਂ ਬਣੇਗਾ ਅਗਰ ਮਾਲ ਅੱਛਾ ਨਹੀਂ ਤੇ ਨਾਂ ਨਹੀਂ ਬਣੇਗਾ ਸੋਹਣਾ ਮਾਲ ਲਵੋ ਚੰਗਾ ਮਾਲ ਲਵੋ ਤੇ ਵੇਖੋ ਮੈਂ ਪਿਛਲੀ ਵਾਰ ਕਰਾਚੀ ਗਿਆ ਰੋਜ਼ੀ ਵਾਸਤੇ ਇੰਜੀ ਕਦੀ ਲਾਉ ਟੈਂਟ ਲਾ ਲਿਆ ਕਦੀ ਕਰਾਚੀ ਲਾ ਲਿਆ ਕੋਈ ਇੱਥੇ ਵੀ ਵਿਕ ਜਾਂਦੇ ਨੇ ਸੋਸ਼ਲ ਮੀਡੀਆ ਤੇ ਵਿਕਦੇ ਨੇ ਪਏ ਜੀ ਜੀ ਅਲਹਮਦੁਲਿਲਾ ਬਈ ਇੰਜੀ ਨਿਜ਼ਾਮ ਚੱਲਦਾ ਪਿਆ ਠੀਕ ਹੋ ਗਿਆ ਤੇ ਕੀ ਸਮਝੋ ਲਾਹੌਰ ਹੀ ਤੁਸੀਂ ਮੰਡੀ ਕੀਤੀ ਕਰਾਚੀ ਵੀ ਵੇਚੇ ਨੇ ਘਰ ਵੀ ਵੇਚੇ ਨੇ ਸਭ ਤੋਂ ਅੱਛੇ ਹੀ ਰੋਜ਼ੀ ਰੋਟੀ ਕਿੱਥੇ ਮਿਲਦੀ ਮਤਲਬ ਗਾਹਕ ਜ਼ਿਆਦਾ ਕਿੱਥੇ ਪੈਂਦਾ ਅਸਲ ਤੇ ਰੋਜ਼ੀ ਰੋਟੀ ਘੱਟ ਘੱਟ ਵੀ ਮਿਲੇ ਤੇ ਘਰ ਅੱਛਾ ਲੇਕਿਨ ਬਾਅਦ ਜਾ ਕੇ ਨਾ ਖੱਜਾ ਖਰਾਬ ਹੋ ਗਿਆ ਥੋੜਾ ਜਿਹਾ ਪਰੇਸ਼ਾਨ ਹੋ ਜੀਦਾ ਪੈਸੇ ਬੜੇ ਬੜੇ ਵੱਜ ਜਾਂਦੇ ਨੇ ਲੇਕਿਨ ਜਦੋਂ ਟੈਨਸ਼ਨ ਆਉਂਦੀ ਹੈ ਨਾ ਜਗ੍ਹਾ ਲਵੋ ਪਾਣੀ ਲਵੋ ਇਹ ਟੈਂਟ ਲਾਓ ਇਹ ਉਹ ਐ ਤੋਂ ਆ ਕੇ ਟੈਨਸ਼ਨ ਹੁੰਦੀ ਬਾਕੀ ਅਲਹਮਦੁਲਿਲਾ ਰੋਜ਼ੀ ਹੁੰਦੀ ਲਾਹੌਰ ਵੀ ਟੈਂਟ ਬੜੇ ਲਾਏ ਨੇ ਬੜੀ ਰੋਜ਼ੀ ਕਮਾਈ ਕਰਾਚੀ ਵੀ ਬੜੇ ਟੈਂਟ ਲਾਏ ਨੇ ਔਰ ਇਸ ਸਾਲ ਫਿਰ ਕਰਾਚੀ ਜਾਣ ਦਾ ਇਰਾਦਾ ਹੈ ਅੱਛਾ ਇਨਸ਼ਾਅੱਲਾ ਕਿੰਨੇ ਬੱਚੇ ਲੈ ਕੇ ਜਾ ਰਹੇ ਹੋ ਕਰਾਚੀ ਬੱਚੇ ਮੈਂ 24 ਲੈ ਕੇ ਚੱਲਿਆ ਵੱਡਾ ਬੱਚਾ ਘਰ ਛੋੜ ਜਾਵਾਂਗਾ ਉਹ ਨਹੀਂ ਲੈ ਕੇ ਜਾਵਾਂਗਾ ਕਿਉਂ ਵੱਡਾ ਕਿਉਂ ਨਹੀਂ ਉਹਨੂੰ ਜੀ ਬਸ ਨਾ ਹਾਲੀ ਨਾ ਨਹੀਂ ਮੇਰੇ ਪੂਰੇ ਆਉਂਦਾ ਅਕਲ ਦੇ ਵਿੱਚ ਉਹਨੂੰ ਆਉਂਦੇ ਸਾਲ ਫੁੱਲ ਤਿਆਰ ਕਰਕੇ ਇਨਸ਼ਾਅੱਲਾ ਜੋ ਮੇਰੇ ਅੱਲਾ ਦਾ ਹੁਕਮ ਹੋਇਆ ਫਿਰ ਵੇਚਾਂਗਾ ਠੀਕ ਹੋ ਗਿਆ ਬਾਬਾ ਜੀ ਹੁਣ 45 ਸਾਲ ਹੋ ਗਿਆ ਕੰਮ ਕਰਦੇ ਆ ਤੇ 45 ਸਾਲ ਤੁਸੀਂ ਫਾਰਮ ਦੇ ਉੱਤੇ ਰਹੋ ਕਦੀ ਇਸ ਤਰ੍ਹਾਂ ਹੋਇਆ ਕਿ ਤੁਸੀਂ 2 ਮਹੀਨੇ 6 ਮਹੀਨੇ ਛੁੱਟੀ ਮਾਰੀ ਹੋਵੇ ਕਿ ਚਲੋ ਮੁਲਾਜ਼ਮ ਨੇ ਕੰਮ ਚੱਲਦਾ ਰਹੇਗਾ ਜੀ ਨਹੀਂ ਇਸ ਸਾਲ ਮੈਂ ਥੋੜਾ ਜਿਹਾ ਮੇਰੀ ਸਿਹਤ ਖਰਾਬ ਹੋ ਗਈ ਸੀ ਤੇ ਮੈਂ 2-2.5 ਮਹੀਨੇ ਫਾਰਮ 'ਚ ਨਹੀਂ ਆ ਸਕਿਆ ਤੇ ਜਿਸ ਵਜ੍ਹਾ ਤੋਂ ਮੇਰਾ ਬੱਚਾ ਖਰਾਬ ਵੱਡਾ ਹੋ ਗਿਆ ਸੀ ਲਿਆਦਾ ਮੈਂ ਕਿਤੇ ਗਮੀ ਖੁਸ਼ੀ ਵੀ ਹੋਵੇ ਤੇ ਬੀਬੀ ਬੱਚੇ ਜਾਂ ਭਾਈਆਂ ਪਈਆਂ ਨੂੰ ਪੇਚਣ ਮੈਂ ਇਸ ਮਾਲ ਨੂੰ ਟਾਈਮ ਦਿੰਦਾ ਐ ਸਮਝ ਲਓ ਇਸ ਮਾਲ ਦੇ ਉੱਤੇ ਮੈਂ ਬੈਠਾ ਨਾ ਰਹਿ ਇਹਦਾ ਮਤਲਬ ਤੁਸੀਂ ਤੁਹਾਨੂੰ ਔਲਾਦ ਤੋਂ ਵੀ ਬੱਚੇ ਅੱਗੇ ਨੇ ਔਲਾਦ ਤੋਂ ਵੀ ਅੱਗੇ ਨੇ ਹਾਂ ਜੀ ਅੱਗੇ ਨੇ ਜੀ ਬੱਚਾ ਕੋਈ ਬਿਮਾਰ ਹੋ ਜਾਣਾ ਤੇ ਬੀਬੀ ਨੂੰ ਕਹਿਣਾ ਜਾਂ ਭਾਈ ਨੂੰ ਕਹਿਣਾ ਯਾਰ ਇਹਨੂੰ ਹਸਪਤਾਲ ਲੈ ਜਾਓ ਮੈਂ ਇਹਨਾਂ ਨੂੰ ਹੋਵੇ ਤਾਂ ਮੈਂ ਆਪ ਭੱਜ ਲਗਦਾ ਇਹ ਲੈ ਗਿਆ ਡਾਕਟਰ ਵੀ ਇੱਥੇ ਬੁਲਾ ਲੈਣਾ ਸਾਰਾ ਕੁਝ ਅੱਛਾ ਤੇ ਬਾਕੀ ਇਹਨਾਂ ਦਾ ਵੈਕਸੀਨ ਦਾ ਕੀੜੇ ਮਾਰ ਦਵਾਈਆਂ ਦਾ ਉਹ ਤੁਹਾਡਾ ਕੀ ਸ਼ਡਿਊਲ ਜੀ ਸਾਰਾ ਕੁਝ ਹੀ ਕਰੀਦਾ ਹੁਣ ਲੰਪੀ ਦੀ ਵੈਕਸੀਨ ਨੇ ਮੈਂ ਡਬਲ ਕਰਾਈ ਹੈ ਮੂੰਹ ਖੁਰ ਦੀ ਡਬਲ ਕਰਾਈ ਚੌੜੇ ਮਾਰ ਦੀ ਪੇਟ ਦੀ ਡਬਲ ਕਰਾਈ ਹੈ ਸਾਰਾ ਕੁਝ ਕਰੀਦਾ ਅੱਗੇ ਮਾਲਕ ਕੋਲ ਸਾਰਾ ਕੁਝ ਸਰਕਾਰੀ ਵੈਕਸੀਨ ਕਰਵਾਉਂਦੇ ਹੋ ਜਾਂ ਪ੍ਰਾਈਵੇਟ ਆਪਣੀ ਨਹੀਂ ਕੋਸ਼ਿਸ਼ ਇਹ ਕਰੀਦੀ ਹੈ ਪ੍ਰਾਈਵੇਟ ਹੋਵੇ ਲੇਕਿਨ ਇੱਥੇ ਦੋਸਤ ਮੇਰੇ ਜਿਹੜੇ ਜ਼ਿਲ੍ਹੇ ਸ਼ੋਪਰ ਦੇ ਨੇ ਨਾ ਅਫਸਰਾਨ ਬਾਲਾ ਬਹੁਤ ਅੱਛੇ ਨੇ ਉਹ ਮੈਨੂੰ ਦੇ ਦਿੰਦੇ ਨੇ ਅੱਛੀ ਵੈਕਸੀਨ ਦਿੰਦੇ ਨੇ ਆਲੋ ਬਾਬਾ ਜੀ ਕਰ ਲਓ ਉਹਨਾਂ ਦਾ ਮੈਂ ਮਸ਼ਕੂਰ ਹਾਂ ਮਿਹਰਬਾਨੀ ਉਹਨਾਂ ਦੀ ਕਿ ਉਹ ਮੁਹੱਬਤ ਪਿਆਰ ਕਰਦੇ ਨੇ ਮੇਰੇ ਏਰੀਏ ਦੇ ਵੀ ਮੇਰੇ ਜ਼ਿਲ੍ਹੇ ਦੇ ਵੀ ਮੇਰੇ ਕੋਲ ਆਉਂਦੇ ਨੇ ਇੱਥੇ ਅਫਸਰ ਜਿੰਨੇ ਨੇ ਆਉਂਦੇ ਨੇ ਮੈਂ ਉਹਨਾਂ ਦਾ ਬੜਾ ਮਸ਼ਕੂਰ ਹਾਂ ਕਿ ਉਹ ਮੇਰੇ ਨਾਲ ਮੁਹੱਬਤ ਕਰਦੇ ਨੇ ਮੈਨੂੰ ਵੈਕਸੀਨ ਅੱਛੀ ਦੇ ਕੇ ਜਾਂਦੇ ਬਾਬਾ ਜੀ ਮੋਲੇ ਨਾ ਲਵੋ ਸਾਡੇ ਕੋਲ ਲਵੋ ਤੈਨੂੰ ਕਰਵਾ ਲਓ ਜ਼ਬਰਦਸਤ ਜ਼ਬਰਦਸਤ ਤੇ ਬਾਬਾ ਜੀ ਕੀੜੇ ਮਾਰ ਦਵਾਈਆਂ ਜਿਹੜੀਆਂ ਨੇ ਮਤਲਬ ਹੈ ਕਿ ਪੇਟ ਦੇ ਕੀੜੀਆਂ ਲੈ ਦਵਾਈਆਂ ਉਹ ਤੁਸੀਂ ਕਿੰਨੇ ਅਰਸੇ ਬਾਅਦ ਦਿੰਦੇ ਹੋ ਉਹ ਜੀ ਮੈਂ ਤਕਰੀਬਨ 2.5 ਤੋਂ 3 ਮਹੀਨੇ ਦਰਮਿਆਨ ਨਾਲ ਦਿੰਦਾ ਰਹਿੰਦਾ ਹਰ ਬੱਚੇ ਨੂੰ ਹਾਂਜੀ ਹਰ ਜਾਂ ਬੱਚੇ ਦੀ ਸਿਹਤ ਵੇਖ ਕੇ ਜਿਹੜਾ ਨਹੀਂ ਜੀ ਹਰ 3-3 ਮਹੀਨੇ ਬਾਅਦ 2.5 ਮਹੀਨੇ ਬਾਅਦ ਦੇ ਦਿਓ ਸਾਲ ਡਬਲ ਮਤਲਬ ਸਾਲੇ 4 ਦਫਾ ਹਾਂਜੀ ਸਾਲੇ 4 ਦਫਾ ਦੇ ਸਾਲੇ 4 ਦਫਾ ਜ਼ਬਰਦਸਤ ਤੇ ਸਾਰੇ ਦੋਸਤਾਂ ਨੂੰ ਜੀ ਬਾਬਾ ਸਲੀਮ ਦਾ ਨੰਬਰ ਅਸੀਂ ਸ਼ੇਅਰ ਕਰਦੇ ਹਾਂ ਬਾਬਾ ਜੀ
किसी वजह तो बैटरी डेड हो जाए, बंद हो जाए, बंद हो जाए, वरना मेरा नंबर नहीं बंद होगा। 0300 पूरा 8253 और दूसरा मेरा व्हाट्सएप का नंबर है, मेरे जानशीन मेरे बच्चे को 0331 41 43 653 ये व्हाट्सएप का नंबर है, मेरे बच्चे के कोल हुंदा, वो फिर मैनू कोई दोस्त कॉल करे तो मैनू आके दस देंदा। जबरदस्त। तो बाबा जी आखिरी सवाल थोड़े ते कि थोड़े कोल जिहड़े जानवर खलोते ने इसलिए इन्हें किन्नियां नस्लां दे ने? इन्हां जी 6-7 नस्लां ने, ब्राह्मण भी ने, नुकरे भी ने, साहीवाल भी ने, कोई फ्रीजन द क्रास ने, कोई एजका के, सारे अलग अलग नस्लां दे विच तकरीबन 7 नस्लां ने, एंगस भी है। अच्छा। हाँ जी, इस वास्ते अलग अलग नस्लां सारे। ठीक हो गया बाबा जी, बहुत शुक्रिया जी, बहुत मेहरबानी, अल्लाह पाक आपको भी जजा दे और मैं सब नाजरीन का मशकूर हूँ जो मेरे को इतना पसंद कर दे, उन सबका शुक्रिया, मेहरबानी, थैंक यू।